देश के नामी दिल के रोगों के माहिर डॉक्टरों का मानना है कि सर्दियों के मौसम के देश जो सर्दी इतनी ज्यादा पै रही होती तो हार्ट अटैक के जो चांस ने वो 30% बढ़ जाते हैं। इस मसले च बहुत ज्यादा सेहत का ध्यान रखने की लोड़ है और खास करके क्योंकि सर्दियों का मौसम ये पिछले जी बड़ी मनभागी घटना वापरी थी कि जो जलंधर तो लोकसभा मैंबर चौधरी संतोख सिंह होना की भी दिल का दौरा पैन करके उन्होंने मौत हुई थी क्योंकि वो जी भारतीय जोड़ो यात्रा राहुल गांधी वालों शुरू की गई उस भारतीय जोड़ो यात्रा के भी सफर कर रहे थे तो सवेर का मौसम से और इस करके लगातार जिम्मे पंजाब ठंड है हर ठंड है वो अजि स्थिति के मनिया जा रहा है कि जो बहुत ज्यादा ठंड पै जाए तो 30% जो केस वो बढ़ जाते हैं और खास करके जो हार्ट अटैक का जो ज्यादा जरा कह देता कि जो सवेर के 4 बजे तो लैके 10 बजे तक सवेर के उदो ज्यादा जो हार्ट अटैक के चांस बढ़ जाते हैं। इस करके जो डॉक्टर माहिर ने कह रहे कि सवेर को जी सैर करने बजाय दिन के करनी चाहिए और मोटे नहीं थोड़े जे पतले जे कपड़े होंगे थोड़े नरम परतों वाले जुत्ती या उंगली वो पाने चाहिए है और इस मसले के जेडे एक्सपर्ट पैनल ने जिसे कि डॉक्टर पी सी रथ ने कॉर्डियल सोसायटी ऑफ इंडिया के चेयरमैन भी है अपोलो हॉस्पिटल हैदराबाद में कार्डियोलॉजी के एसओडी है डॉक्टर अजीत पांडा कार्डिक साइंस के चेयरपर्सन रह चुके हैं डॉक्टर कुनाल सरकार इंडियन एसोसीएशन ऑफ कार्डियोवैस्कुलर एंड थोरेसिक सर्जन के सबका प्रधान रह चुके हैं। इसी तरह डॉक्टर जयवीर राठौर ने यूएसए के ट्रिपल बोर्ड सर्टिफाइड न्यूरोलॉजिस्ट एंड जॉन्स हॉपकिंस क्लिनिकल फेलोज काउंसिल के सबका वाइस चेयरमैन रह चुके हैं। इन सारे दैनिक भास्कर जो हिंदी इकोनॉमी पेपर है उन्होंने गलबात की और उन्होंने जो टिप्स ले ने रेफर किए ने जे असि भी साझे कर रहे हैं कि इन डॉक्टरों का मानना है कि दुनिया में जो सर्दी के जो सर्दियां पैदा तो वो दिल दौरे का जो खतरा वा वो करीब 30% बढ़ जाता है और मौसम हार्ट अटैक के संबंध में स्वीडन च हाल ही एक सब तो वही एक स्टडी हुई है और जिसे रिसर्च तो जो नतीजे निकले ने जिक्र किया गया है कि सर्दियों के ज्यादातर जो दिल के दौरे सवेर के 4 बजे तो लैके सवेर के 10 बजे तक पैदे है स्टडी की और अजे उन्हें होर भी जानकारी दी डॉक्टर वालों क्योंकि सर्दियों के जिहड़ियां नाड़ा ने सुंगड़ जाए ने और जो नाड़ा सुंगड़ जाए ने फिर दिल से प्रैशर बढ़ जाता है फिर जो ब्लॉकेज हो फिर जिहड़ियां नाड़ा सुंगड़ के नाल अटैक का जो खतरा वो बढ़ जाता है। एक होर उन्होंने दसी है स्टडी का जो हिस्सा कि जो घट तापमान के कारण जो इंसुलिन का जो ऑब्जरवेशन जी जी हौली हो जाती हैगी है और जिस नाल ब्लड शुगर का जोड़ा लैवल हैगा वो परिवर्तन होता रहा है। दूजा एक होर मैं कहा कि जो सर्दियों के ब्लड प्रेशर बदल के नाल जो स्ट्रोक का खतरा होंगे तो फिर जो ब्रेन को डैमेज कर सकता है ये दस है कि सर्दियों के ब्लड प्रेशर बढ़ने स्ट्रोक का खतरा भी होता है। एक होर है कि शरीर को हाइड्रेट रखने वास्ते थोड़े थोड़े समय बाद कोसा पानी पीना चाहिए है और प्यास लगन का इंतजार नहीं करना चाहिए है पानी कोसा पीते रहना चाहिए है और एक भी उन्हें कहा कि जो पसीना ना आता है तो गर्मियों की तुलना के सर्दियों के ब्लड जी वॉल्यूम हैगी ज्यादा होंगी जिस तरह ब्लड प्रैशर बढ़ता है। हूँ उन्हें की क्या इस मसले चोर के सर्दियों में शुगर ब्लड प्रेशर जो बढ़ता है डोज रीसेट करनी चाहिए है चेंज करनी चाहिए है बहुत ही उन्हें कहा गया कि मोटे कपड़े गर्म जोड़े पहनने की बजाय पतले ऊनी से सूती जे कपड़े वो जी ज्यादा लेर वाले पाने चाहिए है सिर से जोड़े कन्न वो ढकने जरूरी है और सवेर की जगह दोपहर में सैर करनी चाहिए हैगी है जिन्होंने ज्यादातर शुगर से ब्लड प्रेशर की प्रॉब्लम है तो सर्दियों के ब्लड प्रेशर से शुगर की जी डोज है वो डॉक्टर सलाह करके रीसैट कर लेनी चाहिए है चेंज कर लेनी चाहिए है टाइमिंग जो भी डॉक्टर
ਸਲਾਹ ਦਿੰਦੇ, ਖਾਸ ਕਰਕੇ ਜਿਹੜੇ ਜਿਹਨਾਂ ਨੂੰ ਬਲੱਡ ਪ੍ਰੈਸ਼ਰ ਤੇ ਸ਼ੂਗਰ ਦੀ ਪ੍ਰੋਬਲਮ ਆ ਜਾਏ। ਇਸੇ ਤਰ੍ਹਾਂ ਉਹਨੇ ਕਿਹਾ ਕਿ ਜਿਹੜਾ ਗੁਣਗੁਣਾ ਪਾਣੀ ਕੋਸਾ ਪਾਣੀ ਪੀਣਾ ਚਾਹੀਦਾ ਹੈਗਾ, ਔਰ ਜਿਹੜੇ ਪੰਜ ਜਿਹੜੀਆਂ ਪਾਲਕ ਸਬਜ਼ੀਆਂ ਉਹ ਜ਼ਰੂਰ ਖਾਓ। ਉਹਨਾਂ ਦੇ ਜਿਹੜੇ ਦਿਲ ਦੇ ਮਰੀਜ਼ ਹੁੰਦੇ ਨੇ ਉਹ ਜ਼ਿਆਦਾਤਰ ਜਿਹੜੇ ਥਕਾਉਣ ਵਾਲੇ ਕੰਮ ਨਹੀਂ ਕਰਨੇ ਚਾਹੀਦੇ ਹੈਗੇ, ਕੰਮ ਦੇ ਦੌਰਾਨ ਉਹਨਾਂ ਨੂੰ ਬ੍ਰੇਕ ਲੈਣੀ ਚਾਹੀਦੀ ਹੈਗੀ ਆ, ਆਰਾਮ ਕਰ ਲੈਣਾ ਚਾਹੀਦਾ ਹੈਗਾ, ਔਰ ਦੂਜਾ ਹਲਕੇ ਜਿਹੜੇ ਗਰਮ ਪਾਣੀ ਦੇ ਨਾਲ ਉਹਨਾਂ ਨੂੰ ਨਹਾਉਣਾ ਚਾਹੀਦਾ ਹੈਗਾ, ਔਰ ਕੋਸਾ ਪਾਣੀ ਪੀਣਾ ਚਾਹੀਦਾ। ਜ਼ਿਆਦਾ ਗਰਮ ਤੇ ਤਲਿਆ ਜਿਹੜਾ ਰੋਸਟਡ ਖਾਣਾ ਉਹ ਘੱਟ ਖਾਣਾ ਚਾਹੀਦਾ, ਇਹਦੇ ਘੱਟੋ ਘੱਟ ਪੰਜ ਫਲ ਸਬਜ਼ੀਆਂ ਨੂੰ ਆਪਣੀ ਡਾਇਟ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ। ਇਸੇ ਤਰ੍ਹਾਂ ਡਾਕਟਰ ਨੇ ਕਿਹਾ ਕਿ ਜਿਹੜਾ ਇਨਫਲੂਜਾ ਦੀ ਸਾਲਾਨਾ ਜਿਹੜੀ ਵੈਕਸੀਨ ਉਹ ਵੀ ਜ਼ਰੂਰ ਲਗਾਉਣੀ ਚਾਹੀਦੀ ਹੈ, ਸਰਦ ਮੌਸਮ ਸ਼ੁਰੂ ਹੋਣ ਤੋਂ ਪਹਿਲਾਂ ਜਿਹੜੇ ਲੰਗ ਇਨਫੈਕਸ਼ਨ ਤੋਂ ਬਚਣ ਲਈ ਡਾਕਟਰਾਂ ਦੀ ਰਾਏ ਲੈਣੀ ਚਾਹੀਦੀ ਹੈ, ਔਰ ਉਹਨਾਂ ਦੀ ਰਾਏ ਲੈਣ ਤੋਂ ਬਾਅਦ ਇਨਫਲੂਜਾ ਨਮੋਨੀਆ ਦੀ ਸਾਲਾਨਾ ਵੈਕਸੀਨ ਜ਼ਰੂਰ ਲਗਾਉਣੀ ਚਾਹੀਦੀ ਹੈਗੀ ਆ। ਵਿਦੇਸ਼ਾਂ ਵਿੱਚ ਤਾਂ 65 ਸਾਲ ਤੋਂ ਉੱਪਰ ਦੇ ਜਿੰਨੇ ਵੀ ਬਜ਼ੁਰਗ ਨੇ ਉਹ ਅਕਤੂਬਰ ਮਹੀਨੇ 'ਚ ਅਜਿਹੇ ਫਲੂ ਤੌਰ 'ਚ ਲੈ ਲੈਂਦੇ ਹੈਗੇ ਨੇ, ਅਤੇ ਇੱਥੇ ਵੀ ਇੰਡੀਆ ਦੇ ਵਿੱਚ 65 ਸਾਲ ਤੋਂ ਉੱਪਰ ਵਾਲੇ ਉਮਰ ਵਾਲਿਆਂ ਨੂੰ ਡਾਕਟਰਾਂ ਦੀ ਸਲਾਹ ਦੇ ਨਾਲ ਇੱਦਾਂ ਦੇ ਤੌਰ 'ਚ ਲੈ ਲੈਣੀ ਚਾਹੀਦੀ ਹੈ। ਦੇਖੀ ਉਹਨੇ ਕਿਹਾ ਕਿ ਜਿਹੜੇ ਸਾਹ ਜਿੰਨਾ ਨੂੰ ਹੁੰਦਾ ਉਹ ਜਿਹੜੇ ਕੀਟਾਣੂ ਜਾਂ ਕੀਟਾਣੂ ਹੁੰਦੇ ਉਹਨਾਂ ਤੋਂ ਵੀ ਬਚਣ ਦੀ ਲੋੜ ਆ, ਔਰ ਜਿਹੜੇ ਲੱਛਣ ਹੁੰਦੇ ਨੇ ਉਹਨਾਂ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਕਹਿੰਦੇ ਡਾਕਟਰ ਦੱਸ ਰਹੇ ਨੇ ਕਿ ਜਿਹੜੇ ਦਿਲ ਦਾ ਜਿਹੜਾ ਦੌਰਾ ਪੈਂਦਾ ਹੈਗਾ, ਸ਼ੁਰੂਆਤੀ ਜਿਹੜੇ ਲੱਛਣਾਂ ਦੇ ਬਾਰੇ ਡਾਕਟਰਾਂ ਨੂੰ ਦੱਸਣਾ ਚਾਹੀਦਾ, ਡਾਕਟਰਾਂ ਦੇ ਨਾਲ ਸਲਾਹ ਵੀ ਲੈਣੀ ਚਾਹੀਦੀ, ਔਰ ਜਿਹੜੀ ਫਿਜੀਕਲ ਐਕਟੀਵਿਟੀ ਤੋਂ ਪਹਿਲਾਂ ਜਾਂ ਬਾਅਦ 'ਚ ਕਦੀ ਵੀ ਜਿਹੜੀ ਅਲਕੋਹਲ ਆ ਉਹ ਨਹੀਂ ਲੈਣੀ ਚਾਹੀਦੀ ਹੈਗੀ, ਔਰ ਤਾਂ ਕਿ ਜਿਹੜੇ ਲੱਛਣ ਆ ਉਹ ਨਜ਼ਰਅੰਦਾਜ਼ ਨਾ ਹੋਣ, ਕਿਉਂਕਿ ਕਈ ਵਾਰ ਹੁੰਦਾ ਕਿ ਜਿਵੇਂ ਤੁਸੀਂ ਫਿਜੀਕਲ ਐਕਟੀਵਿਟੀ ਤੋਂ ਬਾਅਦ ਜਾਂ ਪਹਿਲਾਂ ਅਲਕੋਹਲ ਪੀ ਲੈਂਦੇ ਹੋ ਉਹਦੇ ਨਾਲ ਜਿਹੜੇ ਲੱਛਣ ਨੇ ਉਹ ਨਜ਼ਰਅੰਦਾਜ਼ ਹੋ ਜਾਂਦੇ ਨੇ, ਇਸ ਕਰਕੇ ਬਚਣਾ ਚਾਹੀਦਾ। ਔਰ ਜਿਹੜੀਆਂ ਸਾਹ ਤੋਂ ਜਿਹੜੇ ਹੁੰਦੇ ਨੇ ਸਾਡੇ ਸਾਣੂ ਟਾਈਪ ਜਿਹਨੂੰ ਕਿਹਾ ਜਾਂਦਾ ਹੈਗਾ ਉਸ ਤੋਂ ਵੀ ਬਚਣਾ ਚਾਹੀਦਾ ਹੈਗਾ, ਕਿਉਂਕਿ ਇਹ ਵੀ ਦਿਲ ਦਾ ਜੋ ਦੌਰਾ ਉਹਦੇ ਲੈ ਕੇ ਗੱਲ ਕੀਤੀ ਜਾਵੇ ਤਾਂ ਖਤਰਾ ਹੋਰ ਵੱਧ ਜਾਂਦਾ ਹੈਗਾ। ਇੱਕ ਇਹ ਵੀ ਉਹਨਾਂ ਨੇ ਜ਼ਿਕਰ ਕੀਤਾ ਡਾਕਟਰਾਂ ਨੇ ਕਿ ਜਿਹੜੀ ਸਹਿਣ ਸ਼ਕਤੀ ਤੇ ਜਿਹੜੇ ਮੌਸਮ ਦੇ ਮੁਤਾਬਕ ਹੀ ਕਸਰਤ ਕਰਨੀ ਚਾਹੀਦੀ ਹੈਗੀ ਨਾ, ਸਰੀਰ ਦੀ ਜਿਹੜੀ ਸਹਿਣ ਸ਼ਕਤੀ ਆ ਜਾਂ ਜਿਹੜੇ ਮੌਸਮ ਦੇ ਮੁਤਾਬਕ ਹੀ ਡਾਕਟਰਾਂ ਦੇ ਨਾਲ ਸਲਾਹ ਲੈ ਕੇ ਜਿਹੜਾ ਰਿਸਕ ਵਰਕਿੰਗ ਯੋਗ ਵੇਟ ਟ੍ਰੇਨਿੰਗ ਇੰਟਰਵਲ ਟ੍ਰੇਨਿੰਗ ਸਾਈਕਲਿੰਗ ਇਹ ਸਭ ਕੁਛ ਡਾਕਟਰਾਂ ਦੇ ਮੁਤਾਬਕ ਹੀ ਕਰਨੀ ਚਾਹੀਦੀ, ਖਾਸ ਕਰਕੇ ਕਿਉਂਕਿ ਜਿੱਦਾਂ ਦੀ ਤੁਹਾਡੇ ਸਰੀਰ ਦੀ ਬੌਡੀ ਆ ਸਰੀਰ ਆ ਜਿੰਨੀ ਕੁ ਸਮਰੱਥਾ ਹੈਗੀ ਆ ਸਮਰੱਥਾ ਹੈਗੀ ਉਸ ਹਿਸਾਬ ਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਕਸਰਤ ਕਰਨੀ ਚਾਹੀਦੀ ਹੈਗੀ ਆ। ਔਰ ਇਹ ਵੀ ਐਕਸਰਸਾਈਜ਼ ਕਰਨ ਤੋਂ ਪਹਿਲਾਂ ਵਾਰਮ ਅਪ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਉਸ ਤੋਂ ਜਿਸ ਨਾਲ ਸਰੀਰ ਉਹ ਥੋੜ੍ਹਾ ਜਿਹਾ ਗਰਮ ਹੋ ਜਾਂਦਾ ਹੈਗਾ। ਇਹ ਖਾਸ ਕਰਕੇ ਕਿਉਂਕਿ ਇਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਦਿਲ ਦੇ ਦੌਰੇ ਦੀਆਂ ਨਾਲ ਪੈਣ ਕਰਨ ਬਹੁਤ ਸਾਰੇ ਲੋਕਾਂ ਦੀਆਂ ਮੌਤਾਂ ਆਈਆਂ, ਅਤੇ ਇਸ ਮੱਦੇਨਜ਼ਰ ਹੀ ਇਹ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇਹ ਦੈਨਿਕ ਭਾਸਕਰ ਵੱਲੋਂ ਰਿਪੋਰਟ ਛਾਪੀ ਗਈ ਹੈ, ਔਰ ਇਸ ਕਰਕੇ ਕਿ ਹਾਲ ਜਿਵੇਂ ਸਾਰਿਆਂ ਨੂੰ ਪਤਾ ਕਿ ਜਲੰਧਰ ਦੇ ਵਿੱਚ ਜਦੋਂ ਕਾਂਗਰਸ ਦੇ ਲੋਕ ਸਭਾ ਮੈਂਬਰ ਚੌਧਰੀ ਸੰਤੋਖੀ ਸਿੰਘ ਸੋਹਰੀ ਪਾਰਟੀ ਜੋੜੋ ਯਾਤਰਾ ਦੌਰਾਨ ਕਦਮ ਨਾਲ ਕਦਮ ਚਲਾ ਰਹੇ ਸੀ ਅਤੇ ਸਰੀਰ ਦਾ ਵੇਲਾ ਸੀ ਅਤੇ ਫਿਰ ਉਹ ਹਾਰਟ ਅਟੈਕ ਆ ਗਿਆ ਅਤੇ ਹਾਰਟ ਅਟੈਕ ਦੇ ਕਾਰਨ ਉਹਨਾਂ ਦੀ ਜਦੋਂ ਮੌਤ ਹੋ ਗਈ। ਇਸ ਕਰਕੇ ਖਾਸ ਕਰਕੇ ਜਿਹੜੇ ਜਿਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਆ ਅਜਿਹੇ ਲੋਕਾਂ ਨੂੰ ਥੋੜ੍ਹਾ ਜਿਹਾ ਹੋਰ ਖਿਆਲ ਰੱਖਣਾ ਚਾਹੀਦਾ ਹੈਗਾ, ਔਰ ਡਾਕਟਰਾਂ ਦੇ ਨਾਲ ਜ਼ਰੂਰ ਜਿਹੜੀ ਸਲਾਹ ਮਸ਼ਵਰਾ ਕਰਦੇ ਰਹਿਣਾ ਚਾਹੀਦਾ ਹੈਗਾ। ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਜਿਹੜੀ ਜਾਣਕਾਰੀ ਚਾਹੇ ਕਈ ਅਦਾਰਿਆਂ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਆ ਜੇਕਰ ਅਸੀਂ ਵੀ ਤੁਹਾਡੇ ਤੱਕ ਨਹੀਂ ਪਹੁੰਚਾਈ। ਉਮੀਦ ਹੈ ਕਿ ਤੁਹਾਨੂੰ ਜਿਹੜੇ ਡਾਕਟਰਾਂ ਨੇ ਸਲਾਹ ਦਿੱਤੀ ਆ ਉਹ ਜ਼ਰੂਰ ਕੰਮ ਆਏਗੀ। ਫਿਲਹਾਲ ਇਸੇ ਤਰ੍ਹਾਂ ਦੇਖ ਲਓ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।